ਅਸੀਂ ਅੱਜ ਦਾ ਸਫ਼ਰ ਆਪਣਾ ਸ਼ੁਰੂ ਕਰ ਰਹੇ ਹਾਂ ਪੁਲਨਾ ਪਿੰਡ ਤੋਂ, ਜੋ ਕਿ ਅਸੀਂ 3 ਵਜੇ ਸ਼ੁਰੂ ਕੀਤਾ ਗੋਬਿੰਦ ਧਾਮ ਵੱਲ। ਪਿਛਲੇ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਅਸੀਂ ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਤੱਕ ਦਾ ਸਫ਼ਰ ਦਿਖਾਇਆ, ਉਹ ਤੁਸੀਂ ਜ਼ਰੂਰ ਦੇਖਿਓ ਜਾ ਕੇ ਵੀਡੀਓ। ਹੁਣ ਕਰਦੇ ਹਾਂ ਸਫ਼ਰ ਸ਼ੁਰੂ। ਸਤਿ ਸ੍ਰੀ ਅਕਾਲ। ਪੁਲਨਾ ਪਿੰਡ ਦੇ ਵਿੱਚ ਕਾਫੀ ਢਾਬੇ ਤੇ ਦੁਕਾਨਾਂ ਹਨ ਜਿੱਥੋਂ ਤੁਸੀਂ ਆਪਣਾ ਲੋੜੀ ਦਾ ਸਮਾਨ ਲੈ ਸਕਦੇ ਹੋ। ਤੇ ਪੁਲਨਾ ਪਿੰਡ ਤੋਂ ਥੋੜਾ ਹੀ ਅੱਗੇ ਜਾ ਕੇ ਆਪਣੇ ਕੋਲ ਕੁਦਰਤੀ ਦ੍ਰਿਸ਼ ਨਜ਼ਰ ਆਉਂਦਾ ਹੈ। ਬਹੁਤ ਸੋਹਣਾ ਝਰਨਾ ਆਪਾਂ ਨੂੰ ਨਜ਼ਰ ਆਉਂਦਾ ਹੈ। ਇਹ ਝਰਨਾ ਸਭ ਤੋਂ ਪਹਿਲਾਂ ਇਹ ਝਰਨਾ ਚੱਲਦਾ ਇੱਥੇ ਜਦੋਂ ਵੀ ਮਤਲਬ ਬਰਫ਼ ਤੋਂ ਬਾਅਦ ਇਹ ਝਰਨਾ ਤੁਹਾਨੂੰ ਹਮੇਸ਼ਾ ਚੱਲਦਾ ਦਿਖੂਗਾ ਇੱਥੇ। ਵੈਸੇ ਤੇ ਹੈ ਝਰਨੇ 5-7 ਝਰਨੇ ਹੋਰ ਵੀ ਨੇ। ਇੱਥੋਂ ਦੇ ਤੁਸੀਂ ਜਾਨਵਰ ਦੇਖੋਗੇ, ਭਾਵੇਂ ਗਾਵਾਂ ਹੋਣ ਬੱਕਰੀਆਂ ਹੋਣ, ਸਾਰਿਆਂ ਦੇ ਕੱਦ ਬਹੁਤ ਛੋਟੇ ਛੋਟੇ ਨੇ ਪਹਾੜੀ ਇਲਾਕੇ ਦੇ ਵਿੱਚ ਹੋਣ ਕਰਕੇ। ਤੁਸੀਂ ਦੇਖ ਸਕਦੇ ਹੋ ਰੇਲਿੰਗ ਤੋਂ ਵੀ ਛੋਟੀਆਂ ਨੇ ਗਾਵਾਂ। ਤੇ ਚੜ੍ਹਾਈ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਉੱਚੀ ਚੜ੍ਹਾਈ ਹੈ, ਤਿੱਖੀ ਚੜ੍ਹਾਈ ਹੈ। ਬੱਚੇ ਵੀ ਥੱਕ ਜਾਂਦੇ ਨੇ ਟੋਕਰੀਆਂ ਦੇ ਵਿੱਚ। ਤੇ ਸਾਰਾ ਜਿਹੜਾ ਰਸਤਾ ਉਹ ਨਦੀ ਦੇ ਨਾਲ ਨਾਲ ਜਾਂਦਾ ਹੈ। ਬਹੁਤ ਉੱਚਾ ਨੀਵਾਂ ਰਸਤਾ ਹੈ। ਪਹਾੜ ਦੇਖ ਸਕਦੇ ਹੋ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੋਬਿੰਦ ਘਾਟ ਤੋਂ ਧਾਮ ਤੱਕ ਦੀ ਚੜ੍ਹਾਈ 13 ਕਿਲੋਮੀਟਰ ਹੈ, ਜਿਹਦੇ ਵਿੱਚੋਂ 4.5 ਕਿਲੋਮੀਟਰ ਆਪਾਂ ਪੁਲਨਾ ਪਿੰਡ ਤੱਕ ਆ ਜਾਂਦੇ ਹਾਂ। 9 ਕਿਲੋਮੀਟਰ ਬਾਕੀ ਆਪਾਂ ਨੂੰ ਚੱਲਣਾ ਪੈਂਦਾ। ਇੱਥੋਂ ਦੇ ਲੋਕਾਂ ਦਾ ਤੁਸੀਂ ਦੇਖ ਸਕਦੇ ਹੋ, ਇਹ ਜ਼ਿਆਦਾਤਰ ਘਾਹ ਵੇਚ ਕੇ ਆਪਣਾ ਗੁਜ਼ਾਰਾ ਕਰਦੇ ਨੇ। 100 ਰੁਪਏ ਕਿਲੋ ਦੇ ਹਿਸਾਬ ਨਾਲ ਘਾਹ ਵੇਚਦੇ ਨੇ ਘੋੜੇ ਵਾਲਿਆਂ ਨੂੰ, ਜਾਂ ਇਹ ਆਪ ਟੋਕਰੀ ਤੇ ਪਿੱਠੂ ਦੇ ਵਿੱਚ ਕੰਮ ਕਰਦੇ ਹਨ, ਜਿਨ੍ਹਾਂ ਤੋਂ ਆਪਣੀ ਕਮਾਈ ਕਰ ਲੈਂਦੇ ਨੇ। 3 ਵਜੇ ਦੇ ਕਰੀਬ ਜਦੋਂ ਅਸੀਂ ਯਾਤਰਾ ਸ਼ੁਰੂ ਕੀਤੀ, ਬਹੁਤ ਘੱਟ ਸੰਗਤ ਸੀ ਜਾਣ ਵਾਲੀ। ਤੁਸੀਂ ਦੇਖ ਸਕਦੇ ਹੋ ਉੱਪਰੋਂ ਘੋੜੇ ਵਾਪਸ ਆ ਰਹੇ ਨੇ ਖਾਲੀ, ਸੰਗਤ ਨੂੰ ਛੱਡ ਕੇ। ਕਈ ਜਗ੍ਹਾ ਰਸਤੇ ਦਾ ਵੀ ਕੰਮ ਚੱਲਦਾ ਸੀ ਵਿੱਚ, ਤੁਸੀਂ ਦੇਖ ਸਕਦੇ ਹੋ। ਦੇਖੋ ਜੀ ਮੇਰੇ ਵੀਡੀਓ, ਇੱਕ ਮਰੀਜ਼ ਤੇ ਚੜ ਕੇ ਅੱਜ ਘੋੜੇ ਤੇ ਦੂਜਾ ਮਰੀਜ਼ ਅਜੇ ਘੋੜੇ ਤੇ ਚੜਨ ਨੂੰ ਤਿਆਰ ਹੈ। अच्छा ले लो, हमें पकड़ा देना ये डंडे फिर। इनके पास दे दूंगा मैं। हाँ लो। नहीं इनको पास दे दो। अच्छा मुझे टेकने के लिए जाएगा ना। एक मरीज चढ़ गया जे ते दूजा मरीज अजे चढ़न नूं तैयार है। रमन बैग फड़ा दे भी जन। देखो जी दूजा मरीज चढ़ चढ़ते लत्त घुमा के फटाफट, इन्ना टाइम थोड़ा लाईदा। लै चढ़, वाह बई वाह, लै ओ ला। देखो जी एक मरीज चढ़ गया होर, दूजा मरीज सिक्ख्या दे रहा उन्होंने भी अगे नूं एवें रह। मरीज आ रहे ने मरीज। ਮੈਂ ਤੇਰੇ ਅੱਗੇ ਹੀ ਆਪਣੇ ਨਾਲਦਿਆਂ ਨੂੰ ਅਸੀਂ ਘੋੜੇ ਤੇ ਬਿਠਾਤਾ ਸੀਗਾ। ਸਾਨੂੰ ਡਰ ਸੀ ਵੀ ਕਿਤੇ ਸਾਨੂੰ ਰਸਤੇ ਵਿੱਚ ਰਾਤ ਨਾ ਹੋ ਜੇ। ਉਹ ਥੋੜਾ ਹੌਲੀ ਚੱਲ ਰਹੇ ਸੀ, ਤਾਂ ਕਰਕੇ ਸਾਨੂੰ ਘੋੜੇ ਤੇ ਬਿਠਾਤਾ ਕਿ ਸਾਡਾ ਜੋ ਪੈਦਲ ਯਾਤਰਾ ਉਹ ਜਲਦੀ ਕੰਪਲੀਟ ਹੋ ਜੇ, ਅਸੀਂ ਜਲਦੀ ਆਪਣੇ ਮੰਜ਼ਿਲ ਤੇ ਪਹੁੰਚ ਜਾਈਏ। ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਧਾਮ ਤੇ ਜਲਦੀ ਪਹੁੰਚ ਜਾਈਏ ਅਸੀਂ। ਪਰ ਫਿਰ ਵੀ ਅਸੀਂ ਘੋੜੇ ਵਾਲੇ ਤੋਂ ਅੱਗੇ ਆਏ ਸੀ ਕਾਫੀ। ਸ਼ਾਰਟਕਟਸ ਬਹੁਤ ਆਉਂਦੇ ਨੇ ਰਸਤੇ ਵਿੱਚ, ਪਰ ਜੇ ਆਪਾਂ ਸ਼ਾਰਟਕਟਸ ਲੈਂਦੇ ਹਾਂ ਤਾਂ ਉਹਦੇ ਨਾਲ ਆਪਾਂ ਨੂੰ ਜ਼ਿਆਦਾ ਤਕਲੀਫ ਹੁੰਦੀ ਹੈ। ਪਰ
ਲੱਤਾਂ ਆਪਣੀਆਂ ਫੁੱਲ ਜਾਂਦੀਆਂ ਨੇ ਤੇ ਆਪਾਂ ਨੂੰ ਚੜ੍ਹਾਈ ਚੜ੍ਹਨ 'ਚ ਬਹੁਤ ਤਕਲੀਫ ਆਉਂਦੀ ਹੈ। ਸਾਡੇ ਨਾਲ ਦਿੱਲੀ ਦੀ ਸੰਗਤ ਸੀ, ਇਹ ਨਾਲ ਜਿਹੜੇ ਮੁੰਡੇ ਸੀ ਸਾਰੇ ਦਿੱਲੀ ਦੇ ਸੀਗੇ। ਤੁਸੀਂ ਗਲੇਸ਼ੀਅਰ ਦੇਖ ਸਕਦੇ ਹੋ ਸਾਹਮਣੇ। ਸਾਡੀ ਮੰਜ਼ਿਲ ਸ਼੍ਰੀ ਹੇਮਕੁੰਟ ਸਾਹਿਬ। ਚੜ੍ਹਾਈ ਕਾਫੀ ਔਖੀ ਹੈ, ਪਰ ਜਿਹੜਾ ਰਸਤਾ ਪੱਧਰ ਹੁੰਦਾ ਜਿਵੇਂ ਇਹ ਰਸਤਾ ਉੱਥੇ ਚੱਲਣਾ ਥੋੜਾ ਸੌਖਾ ਹੁੰਦਾ। ਸਟੈਪ ਪੌੜੀਆਂ ਬਣੀਆਂ ਹੁੰਦੇ ਨੇ, ਪੌੜੀਆਂ ਤੇ ਤੁਰਨਾ ਬਹੁਤ ਔਖਾ ਹੁੰਦਾ ਜੀ। ਬਾਕੀ ਤੁਸੀਂ ਵਾਤਾਵਰਨ ਦੇਖ ਸਕਦੇ ਹੋ, ਬਹੁਤ ਜ਼ਿਆਦਾ ਆਨੰਦ ਆਉਂਦਾ ਇੱਥੇ। ਦੇਖ ਸਕਦੇ ਹੋ ਤੁਸੀਂ ਸਾਰਾ ਰਸਤਾ ਖਾਲੀ ਸੀਗਾ, ਕਿਉਂਕਿ ਸੰਗਤ ਜਾਣ ਵਾਲੀ ਵੀ ਜਾ ਚੁੱਕੀ ਸੀ ਪਹਿਲਾਂ ਤੇ ਆਉਣ ਵਾਲੀ ਵੀ ਆ ਚੁੱਕੀ ਸੀ ਵਾਪਿਸ। 3 ਵਜੇ ਤੋਂ ਬਾਅਦ ਸਿਰਫ ਉਹੀ ਜਾਂਦਾ ਜਿਹੜਾ ਪਹਿਲਾਂ 1-2 ਵਾਰ ਆਇਆ ਹੋਵੇ। ਮੇਰੀ ਵੀ ਤੀਜੀ ਯਾਤਰਾ ਸੀ, ਤਾਂ ਕਰਕੇ ਸਾਨੂੰ ਪਤਾ ਸੀ ਵੀ ਅਸੀਂ 7 ਵਜੇ ਤੱਕ ਪਹੁੰਚ ਜਾਵਾਂਗੇ ਗੋਬਿੰਦ ਧਾਮ, ਤਾਂ ਅਸੀਂ ਯਾਤਰਾ ਸ਼ੁਰੂ ਕੀਤੀ ਸੀ। ਸਾਨੂੰ ਰਸਤੇ 'ਚ ਬਹੁਤ ਲੋਕ ਕਹਿੰਦੇ ਸੀ ਵੀ ਤੁਸੀਂ ਤਾਂ ਰਾਤ ਦੇ 10 ਵਜੇ ਪਹੁੰਚੋਗੇ, ਪਰ ਸਾਨੂੰ ਪਤਾ ਸੀ, ਅਸੀਂ ਆਏ ਸੀਗੇ ਪਹਿਲਾਂ ਵੀ, ਮੈਂ ਤੇ ਬੇਅੰਤ ਸਿੰਘ ਵੀ ਪਹਿਲਾਂ 3 ਵਾਰ ਆਏ ਹੋਏ ਨੇ। ਰਸਤੇ ਦੇ ਵਿੱਚ ਵਾਸ਼ਰੂਮ ਵੀ ਬਣੇ ਹੋਏ ਨੇ, ਸ਼ੈਲਟਰ ਵੀ ਬਣੇ ਹੋਏ ਨੇ ਮੀਂਹ ਤੇ ਧੁੱਪ ਤੋਂ ਬੈਠਣ ਵਾਸਤੇ। ਯਾਤਰਾ ਕਰਦੇ ਨੇ ਵੀਰ, ਉਹ ਰਸਤੇ 'ਚ ਕੋਈ ਕੰਧ ਨਹੀਂ ਛੱਡਦੇ ਜਿੱਥੇ ਉਹ ਆਪਣਾ ਨਾਮ ਤੇ ਆਪਣਾ ਪਿੰਡ ਨਾਂ ਲਿਖ ਕੇ ਜਾਣ। ਦੇਖ ਸਕਦੇ ਤੁਸੀਂ, ਕੋਈ ਇਹਨਾਂ ਨੂੰ ਰਸਤੇ ਦੇ ਵਿੱਚ ਮਿਲ ਜੇ ਕੰਧ, ਉਹਨਾਂ ਨੇ ਉੱਤੇ ਆਪਣਾ ਨਾਮ ਤੇ ਆਪਣਾ ਪਿੰਡ ਲਿਖਣਾ ਹੀ ਲਿਖਣਾ, ਜੋ ਕਿ ਬਹੁਤ ਗਲਤ ਹੈ। ਇੱਧਰ ਦੇ ਲੋਕ ਬਹੁਤ ਨਫ਼ਰਤ ਕਰਦੇ ਨੇ ਚੀਜ਼ ਤੋਂ, ਕਰਨਾ ਨਹੀਂ ਚਾਹੀਦਾ ਆਪਾਂ ਨੂੰ ਵੈਸੇ। ਇਹ ਲੰਗਰ ਜੋ ਮੈਡੀਕਲ ਕੈਂਪ ਹੈ ਭਿੰਡਰ ਤੋਂ 500 ਮੀਟਰ ਦੀ ਦੂਰੀ ਤੋਂ ਪਹਿਲਾਂ ਆ ਜਾਂਦਾ। ਤੇ ਜਿਹੜੀ ਤੁਸੀਂ ਕੇਬਲ ਦੇਖ ਰਹੇ ਸੀ, ਇਹ ਸਾਰੀ ਜੀਓ ਦੀ ਕੇਬਲ ਪਈ ਹੋਈ ਹੈ, ਜੀਓ ਨੈਟਵਰਕ ਪਿਆ ਹੋਇਆ ਉੱਪਰ ਤੱਕ। ਇੱਧਰ ਰੱਖ ਬਾਈ, ਇੱਧਰ ਪਹਾੜ ਤੁਸੀਂ ਦੇਖ ਸਕਦੇ ਹੋ, ਬਹੁਤ ਉੱਚੇ ਉੱਚੇ ਪਹਾੜ ਨੇ ਇੱਥੇ। ਇਹ ਆ ਜਾਂਦਾ ਜੀ ਭਿੰਡਰ ਪਿੰਡ, ਭਿੰਡਰ ਨਾਮ ਦਾ ਪਿੰਡ ਸੀ ਇਹ ਪਹਿਲਾਂ ਇੱਥੇ। ਇਹ ਵੀ ਪੁਲਨਾ ਪਿੰਡ ਦੇ ਵਾਂਗੂ, ਪੁਲਨਾ ਪਿੰਡ 'ਚ ਤਾਂ ਥੋੜ੍ਹੇ ਜਿਹੇ ਘਰ ਦਿਖਦੇ ਨੇ ਆਪਾਂ ਨੂੰ, ਪਰ ਇੱਥੇ ਕੋਈ ਵੀ ਘਰ ਨਹੀਂ ਸੀ ਰਿਹਾ। ਇੱਥੇ 100 ਫੈਮਿਲੀ ਦੇ ਕਰੀਬ ਰਹਿੰਦੀ ਸੀ। ਤੇ ਸਾਡੀ ਸ਼ਰਤ ਲੱਗੀ ਸੀ ਇਸ ਵੀਰ ਨਾਲ, ਖੱਚਰ ਵਾਲੇ ਨਾਲ, ਘੋੜੇ ਵਾਲੇ ਨਾਲ ਇਹ ਸ਼ਰਤ ਲੱਗੀ ਸੀ। ਇਹ ਕਹਿੰਦਾ ਸੀ ਕਿ ਤੁਸੀਂ ਮੇਰੇ ਤੋਂ ਪਹਿਲਾਂ ਪਹੁੰਚ ਨਹੀਂ ਸਕਦੇ। ਅਸੀਂ ਨੂੰ ਉੱਥੇ ਪਹਿਲਾਂ ਪਹੁੰਚ ਕੇ ਦਿਖਾਤਾ ਸੀਗਾ ਭਿੰਡਰ ਪਿੰਡ, ਤੁਸੀਂ ਵੀਡੀਓ 'ਚ ਵੀ ਦੇਖ ਸਕਦੇ ਹੋ। ਅਸੀਂ ਘੋੜੇ ਤੋਂ ਪਹਿਲਾਂ ਆਏ ਹਾਂ, ਪਿੱਛੇ ਕਲਿੱਪ ਲੰਘਿਆ ਇੱਕ। ਇਹਨੇ ਸਾਡੇ ਨਾਲ ਚੈਲੰਜ ਕੀਤਾ ਸੀ ਵੀ ਤੁਸੀਂ ਮੇਰੇ ਤੋਂ ਪਹਿਲਾਂ ਪਹੁੰਚ ਨਹੀਂ ਸਕਦੇ। वहाँ तो सब नंबर पे जाएंगे सर। अच्छा, ऐसे नहीं जाएंगे। वो सरकारी रेट है। अच्छा, वो सरकारी उसमें रेट है। चलेंगे सर, जिसका नंबर अगर मेरे नसीब में आपका आप आ गई तो मैं ही चलूँगा। बस वो तो ऐसा है। नसीब की बात। यार बड़ा ही है। बाहर रिया देखो। चल ठीक है, फिर आपस मेरे मिलते हैं। ठीक है। क्या नाम है? सुरेंद्र सिंह। सुरेंद्र सिंह। कहाँ से? जोशीमठ से। जोशीमठ। ये भाई ज़्यादा खतरनाक लग रहा है वीडियो में, पूरा रो पड़ रहा है इसका। किसको कौन सा? हाँ? हाँ
माओवादी चल यार ਸਾਨੂੰ ਇੱਕ ਹੈਲੀਕਾਪਟਰ ਨੇ ਬਹੁਤ ਤੰਗ ਕੀਤਾ ਹੋਇਆ ਸੀਗਾ ਕਿ 5-7 ਮਿੰਟਾਂ ਬਾਅਦ ਹੀ ਗੇੜਾ ਲਾ ਜਾਂਦਾ ਸੀਗਾ, ਪਰ ਸਾਡੇ ਦਿਲ 'ਚ ਆਉਂਦਾ ਸੀ ਵੀ ਅਸੀਂ ਹੈਲੀਕਾਪਟਰ 'ਤੇ ਜਾ ਆਉਂਦੇ। ਤੁਰਨਾ ਥੋੜ੍ਹਾ ਜਿਹਾ ਔਖਾ ਲੱਗਦਾ, ਪਰ ਜਿਹੜਾ ਯਾਤਰਾ ਦਾ ਸਾਰਾ ਆਨੰਦ ਹੈ ਉਹ ਤੁਰਨ ਦੇ ਵਿੱਚ ਹੀ ਆਉਂਦਾ। ਹੈਲੀਕਾਪਟਰ ਦੇ ਵਿੱਚ ਤਾਂ ਆਪਾਂ ਬੈਠ ਕੇ 5 ਮਿੰਟਾਂ 'ਚ ਪਹੁੰਚ ਜਾਵਾਂਗੇ, ਪਰ ਜਿਹੜੇ ਯਾਦਾਂ ਨੇ ਉਹ ਆਪਣੇ ਤੁਰ ਕੇ ਹੀ ਬਣਦੀਆਂ ਨੇ। ਨਾਲੇ ਸਰੀਰ ਦੀ ਕਸਰਤ ਹੁੰਦੀ ਹੈ। ਆਹ ਜਿਹੜੀ ਤੁਸੀਂ ਜਗ੍ਹਾ ਦੇਖ ਰਹੇ ਹੋ, ਇੱਥੇ ਪਹਿਲਾਂ ਪਿੰਡਰ ਨਾਮ ਦਾ ਪਿੰਡ ਸੀਗਾ। ਉਹ ਪਿੱਛੇ ਤੁਹਾਨੂੰ ਪੁਲ ਦੇ ਕੋਲ ਮਲਬਾ ਨਜ਼ਰ ਆ ਰਿਹਾ, ਉੱਥੇ ਪਹਿਲਾਂ ਘਰ ਸੀਗੇ। ਇਹ ਸਾਰੇ ਏਰੀਏ ਦੇ ਵਿੱਚ ਘਰ ਹੁੰਦੇ ਸੀਗੇ। 100 ਦੇ ਕਰੀਬ ਫੈਮਲੀਆਂ ਰਹਿੰਦੀਆਂ ਸੀ ਇੱਥੇ, ਤੇ ਸਕੂਲ ਬਣਿਆ ਸੀ, ਮੰਦਿਰ ਬਣਿਆ ਸੀ। ਅੱਗੇ ਤੁਹਾਨੂੰ ਦੱਸਣਗੇ ਇੱਥੋਂ ਦੇ ਜੋ ਰਹਿਣ ਵਾਲੇ ਨੇ, ਢਾਬੇ ਵਾਲੇ ਦੱਸਣਗੇ ਵੀ ਕੀ ਹੋਇਆ ਸੀ ਇੱਥੇ। ਹਾਂਜੀ, ਜਿਹੜਾ ਇੱਥੇ ਪਿੰਡ ਸੀਗਾ ਵੀ ਮਤਲਬ ਕਿੰਨੇ ਕੁ ਪਰਿਵਾਰ ਰਹਿੰਦੇ ਸੀ ਪਿੰਡ 'ਚ? यहाँ पर करीबन 100 परिवार रहते थे। 2013 में जब बाढ़ आई थी तो बाढ़ के दौरान पहले नदी उस साइड शिफ्ट रहती थी नदी, तो जब बाढ़ आई तो नदी पूरी इस तरफ आ गई। यहाँ पे सारे घर थे तो घर सारे बह गए हैं। अब जहाँ पे पहले घर थे वहाँ पर अब नदी बह रही है ठीक और है। बाकी ये सारा टूट गया। ਠੀਕ ਹੈ, ਓਕੇ, ਠੀਕ ਹੈ ਜੀ। ਹਾਂਜੀ, ਜਿਵੇਂ ਕਿ ਇਹਨਾਂ ਨੇ ਦੱਸਿਆ ਨਾ ਜੀ, ਇੱਥੇ ਨਾ ਪਹਿਲਾਂ ਮਤਲਬ ਘਰ ਹੁੰਦੇ ਸੀ ਸਾਰਿਆਂ ਦੇ, ਤੇ ਜਿਹੜੀ ਇਹ ਨਦੀ ਹੈਗੀ ਅਲਕਨੰਦਾ ਇੱਧਰੋਂ ਆ ਰਹੀ ਹੈ, ਇਹ ਪਹਿਲਾਂ ਉਹ ਸਾਈਡ ਤੋਂ ਆਉਂਦੀ ਹੁੰਦੀ ਸੀ। ਉਹ ਦੇਖ ਸਕਦੇ ਉੱਪਰ ਤੁਸੀਂ, ਇਹ ਆਹ ਜਗ੍ਹਾ ਜੀ, ਇੱਥੋਂ ਨਦੀ ਆਉਂਦੀ ਹੁੰਦੀ ਸੀ। ਹੁਣ ਵੀ ਥੋੜ੍ਹਾ ਥੋੜ੍ਹਾ ਪਾਣੀ ਆਉਂਦਾ। ਆਹ ਦੇਖੋ, ਇੱਥੋਂ ਐ ਮੁੜ ਕੇ ਨਾ ਆਹ ਜਗ੍ਹਾ ਤੋਂ ਮੁੜ ਕੇ ਐਂ ਚੱਲਦੀ ਹੁੰਦੀ ਸੀ, ਤੇ ਜਦੋਂ ਪਾਣੀ ਦਾ ਪ੍ਰੈਸ਼ਰ ਜ਼ਿਆਦਾ ਹੋਇਆ ਤਾਂ ਉਹ ਨਦੀ ਨੇ ਆਪਣਾ ਰਾਹ ਚੇਂਜ ਕਰ ਲਿਆ ਸੀ, ਉੱਥੋਂ ਇੱਧਰਲੀ ਸਾਈਡ ਹੋ ਗਈ ਸੀ, ਤੇ ਜਿੰਨੇ ਇੱਥੇ ਘਰ ਸੀਗੇ ਸਾਰੇ ਮਤਲਬ ਤਬਾਹ ਹੋ ਗਏ ਸੀਗੇ। ਬਹੁਤ ਮਤਲਬ ਦੁੱਖਮਈ ਘਟਨਾ ਹੋਈ ਸੀ ਉਦੋਂ ਇੱਥੇ। ਦੇਖ ਸਕਦੇ ਹੋ ਤੁਸੀਂ ਕੁਦਰਤ ਦੇ ਨਜ਼ਾਰੇ। ਇਹ ਨਦੀ ਉੱਪਰੋਂ ਹੀ ਆਉਂਦੀ ਹੈ ਜੀ, ਤੇ ਇਹ ਨਦੀ ਨੇ ਆਪਣਾ ਰਸਤਾ ਬਦਲ ਲਿਆ ਸੀਗਾ। ਖੱਬੀ ਸਾਈਡ ਤੋਂ ਜਾਂਦੀ ਹੁੰਦੀ ਸੀ ਤੇ ਸੱਜੀ ਸਾਈਡ ਤੋਂ ਹੋਈ ਸੀ। ਜਦੋਂ ਪਾਣੀ ਆਇਆ ਸੀ ਸਾਰੇ ਪੱਥਰ ਪਾਣੀ ਦੇ ਨਾਲ ਹੀ ਆਏ ਹੋਏ ਨੇ ਉੱਪਰੋਂ। ਦੇਖ ਸਕਦੇ ਹੋ ਕਿੰਨੇ ਉੱਚੇ ਉੱਚੇ ਪਹਾੜ ਨੇ ਇੱਥੋਂ, ਪਰ ਵਾਪਸ ਜਾਣ ਦਾ ਜੀਅ ਨਹੀਂ ਕਰਦਾ ਬੰਦੇ ਦਾ। ਜਿਹੜਾ ਆ ਜਾਂਦਾ ਇੱਕ ਵਾਰ ਆ ਜਾਂਦਾ, ਉਹਦਾ ਜੀਅ ਕਰਦਾ ਵੀ ਹਰ ਵਾਰ ਕੋਈ ਯਾਤਰਾ ਤੇ ਆਵੇ, ਯਾਤਰਾ ਕਰਨ ਆਵੇ। ਪ੍ਰਬੰਧਕਾਂ ਨੇ ਬਹੁਤ ਸੋਹਣੇ ਪ੍ਰਬੰਧ ਕੀਤੇ ਹੋਏ ਨੇ। ਰਸਤੇ ਦੇ ਵਿੱਚ ਸਫਾਈ ਵਾਲੇ ਬੰਦੇ ਲਾਏ ਹੋਏ ਹਨ ਜੋ ਕਿ ਸਮੇਂ-ਸਮੇਂ 'ਤੇ ਝਾੜੂ ਮਾਰਦੇ ਰਹਿੰਦੇ ਹਨ, ਜੋ ਕਿ ਘੋੜਿਆਂ ਦੀ ਲਿੱਦ ਹੁੰਦੀ ਹੈ ਉਹਨੂੰ ਸਫਾਈ ਕਰਦੇ ਰਹਿੰਦੇ ਹਨ, ਤਾਂ ਜੋ ਸੰਗਤ ਨੂੰ ਕੋਈ ਯਾਤਰਾ ਕਰਨ ਦੇ ਵਿੱਚ ਦਿੱਕਤ ਨਾ ਆਵੇ। ਜਦੋਂ ਤੁਸੀਂ ਆਪਣੀ ਯਾਤਰਾ ਸ਼ੁਰੂ ਕਰਨੀ ਹੈ ਤਾਂ ਤੁਹਾਡੇ ਕੋਲੇ ਆਪਣਾ ਲੋੜੀਂਦਾ ਸਾਰਾ ਸਮਾਨ ਹੋਣਾ ਚਾਹੀਦਾ ਹੈ। ਦਵਾਈਆਂ, ਪਾਵਰ ਬੈਂਕ, ਬਰਸਾਤੀ, ਹਰੇਕ ਚੀਜ਼ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬੈਗ ਦੇ ਵਿੱਚ ਤੁਹਾਡਾ ਕੋਈ ਫਾਲਤੂ ਵਜਨ ਨਹੀਂ ਹੋਣਾ ਚਾਹੀਦਾ। ਨਾਲ ਤੁਹਾਡੇ ਬੋਤਲ ਪਾਣੀ ਦੀ ਹੋਣੀ ਚਾਹੀਦੀ ਹੈ, ਕਿਉਂਕਿ ਰਸਤੇ ਵਿੱਚ ਟੂਟੀਆਂ ਬਹੁਤ ਘੱਟ ਆਉਂਦੀਆਂ ਹਨ। ਜੇ ਕੋਈ ਟੂਟੀ ਆਉਂਦੀ ਵੀ ਹੈ ਤਾਂ ਟੂਟੀ ਖਰਾਬ ਹੁੰਦੀ ਹੈ ਜ਼ਿਆਦਾਤਰ। ਤੁਸੀਂ ਦੇਖ ਸਕਦੇ ਹੋ ਪਿੰਡਰ ਤੋਂ ਬਾਅਦ ਜਿਹੜੀ 4 ਕਿਲੋਮੀਟਰ ਦੀ ਚੜ੍ਹਾਈ ਆ ਉਹ ਬਹੁਤ ਜ਼ਿਆਦਾ ਉੱਚੀ ਹੈ। ਉਹਦੇ 'ਤੇ ਘੋੜੇ ਵੀ ਮਸਾਂ ਨਾਲ ਚੜ੍ਹਦੇ ਨੇ। ਕਾਫੀ ਉੱਚੀ ਚੜ੍ਹਾਈ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਉੱਚੇ ਉੱਚੇ ਸਟੈਪ ਆਉਂਦੇ ਨੇ ਰਸਤੇ ਦੇ ਵਿੱਚ। ਕਾਫੀ ਉੱਚਾ ਰਸਤਾ ਹੈ। ਬਹੁਤ ਲੋਕ ਹਿੰਮਤ ਹਾਰ ਜਾਂਦੇ ਨੇ ਇੱਥੇ ਆ ਕੇ, ਪਰ ਬਜ਼ੁਰਗਾਂ ਨੂੰ ਦੇਖ ਕੇ ਉਹਨਾਂ ਦੇ ਵਿੱਚ ਜੋਸ਼ ਆ ਜਾਂਦਾ। ਰਸਤੇ 'ਚ ਢਾਬੇ ਬਹੁਤ ਆਉਂਦੇ ਹਨ, ਤੇ ਤੁਸੀਂ ਕੋਸ਼ਿਸ਼ ਕਰਨੀ ਹੈ ਕਿ ਤੁਸੀਂ ਢਾਬਿਆਂ ਤੋਂ ਪਰੌਂਠੇ ਨਾ ਖਾਵੋ, ਕਿਉਂਕਿ ਪਰੌਂਠੇ ਖਾਣ ਤੋਂ ਬਾਅਦ ਚੜ੍ਹਨ ਦੇ ਵਿੱਚ ਬਹੁਤ ਦਿੱਕਤ ਆਉਂਦੀ ਹੈ। ਹੁਣ ਸਾਰੇ ਘੋੜਿਆਂ ਵਾਲੇ ਆਪਣੇ ਘੋੜੇ ਲੈ ਕੇ ਜਿਹੜੇ ਥੱਲੇ ਰਹਿੰਦੇ ਨੇ, ਪੁਲਨਾ ਪਿੰਡ ਰਹਿੰਦੇ ਨੇ, ਪੁਲਨਾ ਜਾ ਰਹੇ ਹਨ। ਘੋੜੇ ਰਸਤੇ ਦੇ ਵਿੱਚ ਜੋ ਝਰਨੇ ਆਉਂਦੇ ਨੇ ਉੱਥੇ ਪਾਣੀ ਪੀਂਦੇ ਹਨ ਘੋੜੇ ਵੀ।
ਤੁਸੀਂ ਦੇਖ ਸਕਦੇ ਹੋ ਰਸਤਾ ਕਾਫੀ ਉੱਚਾ ਰਸਤਾ ਹੈ। ਜੋ ਪਹਿਲੀ ਵਾਰ ਆਉਂਦੇ ਹਨ ਉਹਨਾਂ ਨੂੰ ਥੋੜ੍ਹਾ ਜਿਹਾ ਔਖਾ ਲੱਗਦਾ ਹੈ, ਬਾਅਦ ਵਿੱਚ ਉਹਨਾਂ ਨੂੰ ਤੁਰਨ ਦਾ ਪਤਾ ਲੱਗ ਜਾਂਦਾ ਵੀ ਕਿੱਦਾਂ ਆਪਾਂ ਪੱਥਰਾਂ 'ਤੇ ਤੁਰਨਾ ਹੈ। ਇਹ ਰਸਤੇ 'ਤੇ ਜਦੋਂ ਵੀ ਤੁਸੀਂ ਸਫ਼ਰ ਕਰਨਾ ਤਾਂ ਤੁਸੀਂ ਘੱਟੋ ਘੱਟ 5-7 ਜਣੇ ਹੋਣੇ ਚਾਹੀਦੇ ਹੋ, ਕਿਉਂਕਿ ਸ਼ਾਮ ਦੇ ਟਾਈਮ ਜਾਨਵਰ ਵੀ ਕਈ ਵਾਰ ਆ ਸਕਦੇ ਹਨ। ਤੇ ਇਹ ਹੈਲੀਪੈਡ ਹੈ ਜੀ, ਜਿੱਥੇ ਆਪਾਂ ਨੂੰ ਹੈਲੀਕਾਪਟਰ ਉਤਾਰ ਦਿੰਦਾ ਆ ਕੇ ਇਸ ਜਗ੍ਹਾ 'ਤੇ। ਇੱਥੋਂ 300 ਮੀਟਰ ਦੂਰ ਹੀ ਰਹਿ ਜਾਂਦਾ ਆਪਣਾ ਗੋਬਿੰਦ ਧਾਮ। ਫੁੱਲਾਂ ਵਾਲੀ ਘਾਟੀ ਵੀ ਇੱਥੋਂ 4 ਕਿਲੋਮੀਟਰ ਰਹਿ ਜਾਂਦੀ ਹੈ ਜੀ। ਸਾਨੂੰ ਥੋੜ੍ਹਾ ਜਿਹਾ ਹਨੇਰਾ ਹੋਣ ਲੱਗ ਗਿਆ ਸੀ ਹੈਲੀਪੈਡ ਦੇ ਕੋਲ, ਕਿਉਂਕਿ ਇਹ ਚੜ੍ਹਾਈ ਬਹੁਤ ਔਖੀ ਹੁੰਦੀ ਹੈ ਅਤੇ ਰੁਕ ਰੁਕ ਕੇ ਚੜ੍ਹਨਾ ਪੈਂਦਾ ਹੈ। ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਚੜ੍ਹਾਈ ਚੜ੍ਹਨ ਵੇਲੇ। ਤੁਹਾਡੇ ਕੋਲ ਗਲੂਕੋਨ ਡੀ ਜਾਂ ਗਲੂਕੋਵਿਟਾ ਦੀਆਂ ਗੋਲੀਆਂ ਹੋਣੀਆਂ ਬਹੁਤ ਜ਼ਰੂਰੀ ਨੇ। ਅਤੇ ਅਸੀਂ 7 ਵਜੇ ਦੇ ਕਰੀਬ ਗੋਬਿੰਦ ਧਾਮ ਐਂਟਰ ਕਰ ਗਏ ਸੀ। ਗੋਬਿੰਦ ਧਾਮ ਪਹੁੰਚ ਚੁੱਕੇ ਸੀਗੇ। ਕਾਫੀ ਵੱਡੀ ਮਾਰਕੀਟ ਹੈ ਇੱਥੇ, ਕਾਫੀ ਵੱਡਾ ਪਿੰਡ ਬਣਿਆ ਹੋਇਆ ਗੋਬਿੰਦ ਧਾਮ। ਗੋਬਿੰਦ ਘਾਟ ਦਾ ਵੀ ਪਹਿਲਾ ਨਾਮ ਪਾਂਡੂਕੇਸ਼ਵਰ ਸੀਗਾ। ਪਾਂਡੂਕੇਸ਼ਵਰ ਨਾਮ ਦੀ ਜਗ੍ਹਾ ਉਹਦੇ ਨਾਲ ਗੋਬਿੰਦ ਘਾਟ ਦੇ। ਬਾਬਾ ਮੋਹਦਨ ਸਿੰਘ ਜੀ ਦੀ ਖੋਜ ਤੋਂ ਬਾਅਦ ਉੱਥੇ ਗੋਬਿੰਦ ਘਾਟ ਨਾਮ ਦਾ ਵੀ ਗੁਰਦੁਆਰਾ ਸਾਹਿਬ ਬਣਾ ਦਿੱਤਾ ਗਿਆ ਸੰਗਤ ਦੇ ਰਹਿਣ ਵਾਸਤੇ। ਗੋਬਿੰਦ ਧਾਮ ਵੀ ਬਹੁਤ ਹੋਟਲ ਬਣੇ ਹੋਏ ਹਨ, ਕੋਈ ਦਿੱਕਤ ਨਹੀਂ ਆਉਂਦੀ ਤੁਹਾਨੂੰ ਰਹਿਣ ਦੀ। ਮੈਡੀਕਲ ਸਹੂਲਤ ਬਹੁਤ ਜ਼ਿਆਦਾ ਵਧੀਆ ਇੱਥੇ। ਅਤੇ ਮੇਨ ਜੋ ਚੀਜ਼ ਹੈ ਇੱਥੇ ਨੈਟਵਰਕ ਬਹੁਤ ਵਧੀਆ ਹੈ। ਜੀਓ ਦਾ ਅਤੇ VI ਦਾ ਨੈਟਵਰਕ ਬਹੁਤ ਜ਼ਿਆਦਾ ਵਧੀਆ ਇੱਥੇ। ਦੇਖ ਸਕਦੇ ਤੁਸੀਂ ਬਾਜ਼ਾਰ ਗੋਬਿੰਦ ਧਾਮ ਦਾ। ਹੁਣ ਅਸੀਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਵਾਵਾਂਗੇ। ਗੋਬਿੰਦ ਧਾਮ ਬਹੁਤ ਸੋਹਣੇ ਪ੍ਰਬੰਧ ਨੇ ਕਮੇਟੀ ਵੱਲੋਂ। ਬਹੁਤ ਸੋਹਣਾ ਦਰਬਾਰ ਹਾਲ ਬਣਿਆ ਹੋਇਆ ਹੈ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ।